ਡਾਕਟਰ ਕਹਿੰਦੇ ਗੁਰਦੇ ਖਰਾਬ ਹੋ ਗਏ ਉਹਦੇ ਨਾਲ ਸੋਜ ਵੀ ਆਉਂਦੀ ਪਿਸ਼ਾਬ ਵੀ ਘਟ ਇਹੀ ਦੱਸਦੇ ਨੇ ਸਾਰੇ ਗੁਰਦਾ ਕਿਸੇ ਦਾ ਖਰਾਬ ਹੁੰਦਾ ਹੀ ਨਹੀਂ ਨਹੀਂ ਕਿਡਨੀ ਫੇਲ ਹੁੰਦੀਆਂ ਨੇ ਕਿਡਨੀਆਂ ਬਦਲਾਉਂਦੇ ਨੇ ਮੈਨੂੰ ਇਹ ਦੱਸਦਾ ਵੀ ਗੁਰਦਾ ਕਿਸੇ ਦਾ ਖਰਾਬ ਹੁੰਦਾ ਹੀ ਨਹੀਂ ਬੀਪੀ ਦੀ ਅੱਜ ਕੱਲ੍ਹ ਗੋਲੀ ਲਾ ਦਿੰਦੇ ਨੇ ਰੋਜ਼ ਖਾਣੀ ਪੈਂਦੀ ਹੈ ਕਿਸੇ ਨੂੰ 25 mg ਕਿਸੇ ਨੂੰ 50 mg ਉਹ ਕਹਿੰਦੇ ਰੋਜ਼ ਖਾਓ 150 ਗ੍ਰਾਮ ਲਸਣ ਚਿੱਟਾ ਇੱਕ ਆਉਂਦਾ ਇੱਕ ਨਲੀਆ ਸਾਬਤੀ ਗੰਢੀ ਹੁੰਦੀ ਉਹ ਨਹੀਂ ਲੈਣਾ ਪੋਥੀਆਂ ਵਾਲਾ ਲੈਣਾ ਪੋਥੀਆਂ ਵਾਲਾ ਲਸਣ ਲੈਣਾ ਇੱਕ ਮੋਟੇ ਵਾਲਾ ਹੁੰਦਾ ਇੱਕ ਥੋੜ੍ਹਾ ਬਰੀਕ ਹੁੰਦਾ ਨਹੀਂ ਮੋਟੇ ਬਰੀਕ ਦਾ ਕੋਈ ਉਹ ਫਸਲ ਦੇ ਹਿਸਾਬ ਨਾਲ ਹੋ ਜਾਂਦਾ ਠੀਕ ਹੈ ਉਹਨੂੰ ਲੋਹੇ ਦੀ ਕੜਾਹੀ 'ਚ ਪਾਉਣਾ ਵਿੱਚੇ ਕੁੱਟਣਾ ਉਹਦੇ ਕਿਉਂਕਿ ਜੇ ਤੁਸੀਂ ਮਾਮ ਦਸਤੇ 'ਚ ਕੁੱਟੋਗੇ ਰਾਸਤਾ ਉੱਥੇ ਨਿਕਲ ਜਾਣਾ ਲੱਗ ਲੁੱਗ ਜਾਣਾ ਅੱਛਾ ਉਹਦੇ ਵਿੱਚ ਕੁੱਟ ਕੇ 150 ਗ੍ਰਾਮ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਉਣਾ ਲਸਣ ਨੂੰ ਕੁੱਟ ਲੈਣਾ ਉਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਤਾ ਮੱਠੀ ਅੱਗ 'ਤੇ ਰੱਖ ਕੇ ਹਿਲਾਈ ਜਾਣਾ ਥੱਲੇ ਬਹੁਤ ਲੱਗਦਾ ਉਹਨੂੰ ਲਾਲ ਕਰ ਦੇਣਾ ਜਮਾ ਠੀਕ ਹੈ ਉਸ ਤੋਂ ਬਾਅਦ ਖਾਲੀ ਪੇਟ ਆਪਦੀ ਤਬੀਅਤ ਦੇ ਹਿਸਾਬ ਨਾਲ ਅੱਧੇ ਚਮਚੇ ਤੋਂ ਚਮਚੇ ਤੱਕ ਖਾਓ ਗ੍ਰੰਥ ਲਿਖਦੇ ਆ ਦੁੱਧ ਅੰਮ੍ਰਿਤਾ ਸੱਪ ਦੇ ਮੂੰਹ ਦੇ ਵਿੱਚ ਜ਼ਹਿਰ ਦਾ ਛਾਲਾ ਹੁੰਦਾ ਜਦੋਂ ਉਹਦੇ ਮੂੰਹ 'ਚ ਗਿਆ ਦੁੱਧ ਉਹਨੇ ਜ਼ਹਿਰ ਬਣ ਜਾਣਾ ਅੱਛਾ ਕੱਚਾ ਬੁਖਾਰ ਸੱਪ ਆ ਦਵਾਈ ਅੰਮ੍ਰਿਤਾ ਜਦੋਂ ਕੱਚੇ ਬੁਖਾਰ 'ਚ ਦਵਾਈ ਗਈ ਉਹਨੇ ਜ਼ਹਿਰ ਦਾ ਕੰਮ ਕਰਨਾ ਬੁਖਾਰ ਦੀ ਦਵਾਈ ਲੈਣੀ ਨਹੀਂ ਚਾਹੀਦੀ ਸੱਪ ਕੇ ਚੜਾਓ ਕੁਛ ਨਹੀਂ ਤਾਂ ਮਰਨ ਲੱਗਾ ਬੰਦਾ ਕਿਉਂ ਲੋਕ ਭਾਈ ਉਹ ਕਹਿੰਦੇ ਟੈਂਪਰੇਚਰ ਦੇਖਦੇ ਨੇ ਨਾ ਥਰਮਾਮੀਟਰ ਨਾਲ ਹੁਣ 102 ਹੋ ਗਿਆ ਹੁਣ 103 ਹੋ ਗਿਆ ਹੁਣ 104 ਹੋ ਗਿਆ ਫਿਰ ਉਵੇਂ ਜਿਹਦੇ ਦਵਾਈ ਲੈ ਲਈਦੀ ਹੈ ਤਾਂ ਇਹ ਤਾਂ ਆ ਖੂਨ ਨਾ ਬੰਨ ਦੇ ਰੋਗ ਬਹੁਤ ਲੱਗ ਸਕਦੇ ਜਦੋਂ ਆਪਾਂ ਥੱਕੀ ਹੋਈ ਅਗਨੀ ਨੂੰ ਰੈਸਟ ਲੈਣ ਦਾ ਅਸਲ ਥੱਕੀ ਹੋਈ ਅਗਨੀ ਹੁੰਦੀ ਆ ਕਿਸੇ ਕਾਰਨ ਖਰਾਬ ਹੁੰਦਾ ਮੇਦਾ ਅਗਨੀ ਦਾ ਕੰਮ ਆ ਚੀਜ਼ਾਂ ਹਾਜ਼ਮ ਕਰਨੀਆਂ ਇਹ ਥਾਈਰੋਇਡ ਤਾਂ ਬੀਬੀਆਂ ਨੂੰ ਜ਼ਿਆਦਾ ਹੁੰਦਾ ਹੈ ਕੀ ਕਾਰਨ ਆ ਫਿਰ ਬੀਬੀਆਂ ਖਾਂਦੀਆਂ ਹੀ ਵੱਧ ਅੱਛਾ ਬੀਬੀਆਂ ਨੂੰ ਫੜਾ ਕੇ ਪੁੱਜ ਗਿਆ ਭੱਜ ਗਿਆ ਕੁਛ ਨਹੀਂ ਛੱਡਦੀਆਂ ਜਿਹੜੇ ਵਾਲ ਬਹੁਤ ਝੜਦੇ ਨੇ ਲੋਕਾਂ ਦੇ ਸਿਰ ਦੇ ਵਾਲ ਬੀਬੀਆਂ ਦੇ ਖਾਸ ਕਰ ਝੜਦੇ ਨੇ ਲਿਖੋ ਹਾਂਜੀ ਅਦਕਰ ਦਾ ਰਸ 200 ਗ੍ਰਾਮ ਅਦਰਕ ਦਾ ਰਸ 200 ਗ੍ਰਾਮ ਮੈਂ ਦੁਬਾਰਾ ਤਾਂ ਬੋਲਦਾ ਹੁੰਦਾ ਕਿ ਲੋਕਾਂ ਨੂੰ ਸਮਝ ਲੱਗ ਜਾਵੇ ਗੱਲ ਪੂਰਾ ਮਿੱਠਾ ਤੇਲ 100 ਗ੍ਰਾਮ ਮਿੱਠਾ ਤੇਲ 100 ਗ੍ਰਾਮ ਇਹ ਕਿਹੜਾ ਹੁੰਦਾ ਤਿਲਾਂ ਦਾ ਤੇਲ ਠੀਕ ਹੈ 100 ਗ੍ਰਾਮ ਲੋਹੇ ਦੀ ਕੜਾਹੀ 'ਚ ਪਾ ਲਓ ਲੋਹੇ ਦੀ ਕੜਾਹੀ 'ਚ ਪਾ ਲੈਣਾ ਰਸ ਸਾਰਾ ਸਾੜ ਦਿਓ ਇਕੱਲਾ ਤੇਲ ਰਹਿ ਜਾਣਾ ਠੀਕ ਹੈ ਮੱਠੀ ਅੱਗ 'ਤੇ ਰੱਖੋ ਉਹ ਪਤਾ ਲੱਗ ਜਾਂਦਾ ਐਨ ਪਹਿਲਾਂ ਝੱਗ ਆਊਗੀ ਬਹੁਤ ਕੁਛ ਹੋਊਗਾ ਜਿੰਨਾ ਚੱਕ ਰਸ ਆ ਮੁੜ ਕੇ ਇਕੱਲਾ ਤੇਲ ਦਿਸਣ ਲੱਗ ਜਾਣਾ ਠੀਕ ਹੈ ਹੁਣ ਪੁਣ ਲਓ ਪੁਣ ਕੇ ਰੱਖ ਲਓ ਲਾਵੋ ਤੇ ਭਾਵੇਂ ਜੂੰਡੋ ਜੂੰਡੀ ਹੋਈ ਹੈ ਵਾਲ ਨਹੀਂ ਪੱਟੇ ਜਾਂਦੇ ਇਹ ਪੱਕਾ ਲਾਜ ਹੈ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਰਣਬੀਰ ਸਿੰਘ ਰਾਣਾ ਅਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਸੁਲਹਾਣੀ ਨਿਰਮਲ ਸਿੰਘ ਖੋਸਾ ਵੈਦ ਸਾਹਿਬ ਸਾਡੇ ਨਾਲ ਨੇ ਦਰਅਸਲ ਪਿਛਲੇ ਦਿਨਾਂ ਦੇ ਵਿੱਚ ਅਸੀਂ ਨਿਰਮਲ ਸਿੰਘ ਖੋਸਾ ਹੋਰਾਂ ਦੇ ਨਾਲ ਗੱਲਬਾਤ ਕੀਤੀ ਸੀਗੀ ਜਿਸ ਤੋਂ ਬਾਅਦ ਬਹੁਤ ਵੱਡੇ ਪੱਧਰ 'ਤੇ ਇਸ ਇੰਟਰਵਿਊ ਨੂੰ ਹੁੰਗਾਰਾ ਵੀ ਮਿਲਿਆ ਅਤੇ ਬਹੁਤ ਸਾਰੇ ਲੋਕਾਂ ਨੇ ਇਹਨਾਂ ਤੱਕ ਵੀ ਪਹੁੰਚ ਕੀਤੀ ਸਾਡੇ ਤੱਕ ਵੀ ਪਹੁੰਚ ਕੀਤੀ ਕਿ ਇੱਕ ਤਾਂ ਤੁਸੀਂ ਦੁਬਾਰਾ ਵੀ ਗੱਲਬਾਤ ਕਰੋ ਵੈਦ ਸਾਹਿਬ ਦੇ ਨਾਲ ਅਤੇ ਸੰਪਰਕ ਨੰਬਰ ਅਸੀਂ ਪਹਿਲਾਂ ਨਹੀਂ ਸੀ ਦਿੱਤਾ ਹੈਗਾ ਨਾ ਹੀ ਐਡਰੈਸ ਦਿੱਤਾ ਸੀਗਾ ਪਰ ਇਹ ਚਾਹੁੰਦੇ ਸੀਗੇ ਕਿ ਪਤਾ ਲੱਗ ਜਾਵੇ ਕਿ ਵੈਦ ਸਾਹਿਬ ਕਿੱਥੇ ਰਹਿੰਦੇ ਨੇ ਕਿਉਂਕਿ ਜ਼ਰੂਰੀ ਹੈ ਲੋਕਾਂ ਦੇ ਸ਼ੰਕੇ ਬਹੁਤ ਸੀਗੇ ਜਾਂ ਲੋਕ ਬਿਮਾਰ ਠੀਕ ਹੋਣਾ ਚਾਹੁੰਦੇ ਨੇ ਵੈਦ ਸਾਹਿਬ ਉਹਨਾਂ ਦੀ ਦੇਸੀ ਦਵਾਈ ਦਿੰਦੇ ਨੇ ਵੈਦ ਸਾਹਿਬ ਪਹਿਲਾਂ ਦਾ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ ਜਮਾਲ ਗੋਟਾ ਲੈ ਲਓ 10,000 ਰੁਪਈਆਂ ਦਾ ਉਹਦੇ ਵੇਖੋ ਵੀ ਕਈ ਕਾਲੇ ਦਾਣੇ ਉੱਤੋਂ ਹੋਏ ਹੁੰਦੇ ਹੋਣਾ ਹੋਣ ਜਿਹੜੇ ਲਾਲੀ ਭਾ ਮਾਰਦੇ ਹੋਣ ਉੱਤੋਂ ਛਿੱਲਾ ਤੇ ਮੋਟੇ ਹੋਣ ਜੇ ਤਾਂ ਦੋਵਾਂ ਪੁੜਪੜੀਆਂ ਚੱਲਦੀਆਂ ਇੱਕ ਦਿਨ 4 ਦਾਣੇ ਲੱਗਣੇ ਆ ਉਹਦੇ ਚੋਂ ਮੂੰਗਫਲੀ ਵਰਗੀ ਗਿਰੀ ਨਿਕਲਦੀ ਬਿਲਕੁਲ ਅੱਛਾ ਛੋਟੀ ਹੁੰਦੀ ਥੋੜ੍ਹੀ ਉਹ ਗਿਰੀਆਂ ਨੂੰ ਚਾਰ ਜੇ ਦੋਨੇ ਪਾਸੇ ਚੱਲਦੇ 4 ਗਿਰੀਆਂ ਪਾ ਕੇ ਉਹਨੂੰ ਚੰਗੀ ਐਨ ਪੀ ਦਿਓ ਪੂਰੀ ਵੀ ਚਟਨੀ ਬਣ ਜੇ 2 ਕਾਗਜ਼ ਕੱਟ ਲਓ ਚਿੱਟੇ ਕਾਪੀ ਦੇ ਉਹਨਾਂ 'ਤੇ ਉਹ ਦਵਾਈ ਲੇਪ ਕਰਕੇ ਅਤੇ ਪੁੜਪੜੀਆਂ 'ਤੇ ਲਾ ਦਿਓ ਠੀਕ ਹੈ ਜੇ ਤਾਂ ਲੇਪ ਹੋਣ ਜੋਗੀ ਹੋ ਜੇ ਠੀਕ ਆ ਇੰਨਾ ਤੇਲ ਹੋਵੇ ਕਈਆਂ 'ਚ ਤੇਲ ਘੱਟ ਹੁੰਦਾ ਫਿਰ ਜਿਹੜਾ ਮਾੜਾ ਕੁ ਪੈਣਾ ਜੇ ਨਹੀਂ ਲੇਪ ਹੁੰਦੀ ਉਸ ਬੰਦੇ ਨੇ ਆਪਦਾ ਥੁੱਕ ਪਾਉਣਾ ਵਿੱਚ ਮਾੜਾ ਅੱਛਾ ਵੀ ਚਟਨੀ ਬਣ ਜੇ ਪੂਰੀ ਉਹ ਲੇਪ ਕਰਕੇ ਇੱਥੇ ਚਮੇੜ ਦੇ 3 ਘੰਟੇ ਲੱਗੀ ਰਵੇ 3 ਘੰਟਿਆਂ ਦੇ ਵਿੱਚ ਪੁੜਪੜੀ ਲਾਲ ਹੋ ਜਾਣੀ ਝੁੱਟ ਪੈਣੀ ਅੱਛਾ ਸੋਜ ਪੈ ਜਾਣੀ ਉਸ ਤੋਂ ਬਾਅਦ ਉਹਨੂੰ ਪੂੰਝ ਦਿਓ 3 ਘੰਟਿਆਂ ਬਾਅਦ
अद्धे अद्धे घंटे बाद मिनट अंदाजा वो जरा गां का घ्यो कोसा करके पोला पोला मल लो और डेढ़ क घंटे बजती बह जूता एक दिन सन छड के यह कुछ फेर करना। अच्छा किन्ने दिन करना पैना? दो दिन। दो दिन तो पहले दिन जानी है। अच्छा ते ਇਹ ਗੱਲ ਦਾ ਖਾਸ ਧਿਆਨ ਰੱਖੇ ਵੀ ਉਸ ਬੰਦੇ ਨੇ ਇਹਦਾ ਸਹੀ ਪਰਹੇਜ ਆ ਤਿੰਨ ਦਿਨ ਇਕੱਲੀ ਕਣਕ ਦੀ ਰੋਟੀ ਦੇ ਚੂਰੀ ਕੁੱਟ ਕੇ ਖਾਣੀ ਆ। ਅੱਛਾ ਕੋਸਾ ਪਾਣੀ ਅਤੇ ਚੂਰੀ ਹੋਰ ਉਹਦਾ ਸਭ ਕੁਛ ਤਿੰਨ ਦਿਨ ਬੰਦ ਹੋਰ ਕੁਛ ਨਹੀਂ ਖਾਣਾ ਹੈਗਾ। ਜ਼ਿੰਦਗੀ ਭਰ ਜੇ ਕਿਤੇ ਉੱਲ ਚੱਲ ਜੇ ਨਾੜ ਜਗ ਜੇ ਸਿਰ ਦੁੱਖ ਜੇ ਮੈਂ ਜ਼ਿੰਮੇਵਾਰ ਬੈਠਾ। ਜੇ ਆਮ ਹੀ ਗਲਾ ਦੁਖਣ ਲੱਗ ਜਾਂਦਾ ਅੱਜ ਕੱਲ੍ਹ ਤਾਂ ਬਹੁਤ ਬਿਮਾਰੀ ਇਹ ਫੈਲੀ ਹੋਈ ਹੈ ਗਲਾ ਬਹੁਤ ਦੁਖਣ ਲੱਗ ਜਾਂਦਾ ਛੇਤੀ ਹੋਈ ਇਹਦਾ ਕੀ ਕਰਨਾ? ਦੇਖੋ ਮੈਂ ਅੱਗੇ ਕਿਹਾ ਨਾ ਵੀ ਤੰਤਰ ਐਵੇਂ ਨਹੀਂ ਬਣੇ। ਪ੍ਰਸ਼ਾਦ ਬਣਾਵੋ ਤੇਜ਼ ਘਿਓ ਰੱਖ ਕੇ ਦੇਸੀ ਕਣਕ ਦੇ ਆਟੇ ਦਾ ਗਰਮ ਗਰਮ ਖਾਣਾ ਤੇ ਨਾਲ ਹੀ ਉਹਦੇ ਚੋਂ ਹੱਥ ਸੰਦੇ ਕਰਕੇ ਬਾਹਰ ਮਲੀ ਜਾਣਾ ਗਲੇ ਨਾਲ ਖਾਈ ਜਾਣਾ ਤੇ ਨਾਲ ਹੀ ਉਹ ਹੱਥ ਸੰਦਾ ਕਰਕੇ ਮਲੀ ਜਾਣਾ ਆਟੇ ਦਾ ਜਿਹੜਾ ਕੜਾਹ ਖਾਣਾ ਪਤਲਾ ਜਿਹਾ ਕਰਕੇ ਹਾਂ ਤੇਜ਼ ਘਿਓ ਪਾ ਕੇ ਤੇਜ਼ ਘਿਓ ਪਾ ਕੇ ਉਸ ਤੋਂ ਬਾਅਦ ਪਾਣੀ ਨਾ ਪੀਓ ਰਾਤ ਨੂੰ ਪੈਣ ਲੱਗੇ ਪੀ ਲਓ ਜੇ ਜ਼ਖਮਾਂ ਗਲੇ 'ਚ ਜੇ ਦੁਖਦਾ ਸੁਬਾਹ ਨੂੰ 100% ਠੀਕ ਹੋਊਗਾ। ਮੇਰੇ ਇਹ ਮੈਂ ਐਵੇਂ ਨਹੀਂ ਲਿਖ ਰਿਹਾ ਘਰੇ ਅਜਮਾਏ ਬੜਿਆਂ ਨੂੰ ਦੱਸੇ ਵੈਦਾਂ ਦੇ ਟੋਟ ਕੇ ਮੈਂ ਦੱਸ ਰਿਹਾ। ਅੱਛਾ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਸੋਜਿਸ਼ ਆ ਜਾਂਦੀ ਹੈ ਪੈਰਾਂ 'ਤੇ ਸੋਜਿਸ਼ ਆਉਂਦੀ ਹੈ ਬਹੁਤ ਸਾਰਿਆਂ ਨੂੰ ਲੱਤਾਂ ਦੀ ਵੀ ਹੋ ਜਾਂਦੀ ਹੈ ਪੈਰਾਂ ਦੀ ਅਤੇ ਗਿੱਟਿਆਂ ਦੀ ਤਾਂ ਬਹੁਤ ਹੀ ਹੁੰਦੀ ਹੈ। ਇੱਕ ਤੈਨੂੰ ਗੱਲ ਦੱਸਾਂ ਮੈਨੂੰ ਪਤਾ ਮੇਰੇ 'ਤੇ ਬਹੁਤ ਤਵੇ ਲੱਗਣੇ ਆ ਡਾਕਟਰ ਕਹਿੰਦੇ ਗੁਰਦੇ ਖਰਾਬ ਹੋ ਗਏ ਉਹਦੇ ਨਾਲ ਸੋਜ ਵੀ ਆਉਂਦੀ ਪਿਸ਼ਾਬ ਵੀ ਕਰਦੇ ਇਹੀ ਦੱਸਦੇ ਨੇ ਸਾਰੇ ਗੁਰਦਾ ਕਿਸੇ ਦਾ ਖਰਾਬ ਹੁੰਦਾ ਹੀ ਨਹੀਂ ਕਿਡਨੀ ਫੇਲ ਹੁੰਦੀਆਂ ਨੇ ਕਿਡਨੀਆਂ ਬਦਲਾਉਂਦੇ ਨੇ ਮੈਨੂੰ ਇਹ ਦੱਸਦਾ ਵੀ ਗੁਰਦਾ ਕਿਸੇ ਦਾ ਖਰਾਬ ਹੁੰਦਾ ਹੀ ਨਹੀਂ ਜਿਹੜੇ ਕਿਡਨੀਆਂ ਬਦਲਾਉਂਦੇ ਨੇ ਕੀ ਕਰਦੇ ਨੇ ਉਹ ਟ੍ਰਾਂਸਪਲਾਂਟ ਹੁੰਦੀ ਆ ਉਹ ਬਚਾ ਦਿੰਦੇ ਫਿਰ ਜਾਂ ਤਾਂ ਹੋਵੇ ਵੀ ਬੰਦਾ ਪੂਰੀ ਉਮਰ ਭੋਗ ਕੇ ਮਰਿਆ ਕੀ ਉਹ ਬਚਾ ਦਿੰਦੇ ਆ ਨਹੀਂ ਬਚਾਉਂਦੇ ਨਹੀਂ ਪਰ ਕੁਝ ਚਿਰ ਤਾਂ ਬੰਦਾ ਕੱਢ ਹੀ ਲੈਂਦਾ ਨਾ ਕੁਝ ਦੇਰ ਤੱਕ ਕੱਢ ਲੈਂਦਾ ਇਸ ਬਿਮਾਰੀ ਨੂੰ ਆਯੁਰਵੈਦਿਕ ਕਹਿੰਦਾ ਕਿਰਤਮ ਵਿਖ ਰੋਗ ਜੀ ਵਿਖ ਰੋਗ ਹੀ ਹੈ ਰੋਗ ਤਿੰਨ ਤਰ੍ਹਾਂ ਦਾ ਇੱਕ ਜਾਨਵਰਾਂ ਦੀ ਯਾਰ ਇੱਕ ਥਾਵਰ ਵਿਖ ਜਿਵੇਂ ਜੜੀਆਂ ਬੂਟੀਆਂ ਜਾਂ ਧਤੂਰੇ ਵਰਗੇ ਆ ਉਹਨਾਂ ਦੀ ਇੱਕ ਕਿਰਤਮ ਵਿਖ ਹੱਥੀ ਕਰਕੇ ਯਾਰ ਖਾਣੀ ਉਹ ਲਿਖਦੇ ਵੀ ਕਿੱਥੋਂ ਹੁੰਦੀ ਆ ਇਹ ਘਿਓ ਤੇਲ ਵਾਲੀਆਂ ਚੀਜ਼ਾਂ ਦੁਬਾਰਾ ਗਰਮ ਕਰ ਕਰ ਖਾਈ ਜਾਣੀਆਂ ਇਹ ਇਹਦਾ ਮਾੜਾ ਅਸਰ ਹੈ ਜ਼ਹਿਰੀਲੇ ਪਾਣੀ ਦਾ ਜੀਵ ਮੱਛੀ ਮੁੱਛੀ ਖਾ ਲੈਣੀ ਮਾੜੇ ਪਾਣੀ ਦੀ ਸ਼ਹਿਦ ਘਿਓ ਇੱਕੋ ਜਿਹੇ ਰਲਾ ਕੇ ਆ ਕਦੇ ਲੋਕੋ ਸ਼ਹਿਦ ਘਿਓ ਇੱਕੋ ਜਿਹੇ ਪਾ ਕੇ ਨਾ ਖਾ ਲਿਓ ਉਹ ਉਪਵਿਖ ਬਣ ਜਾਂਦੀ ਆ ਉਹ ਮੌਕੇ 'ਤੇ ਨਹੀਂ ਮਾਰਦੀ ਉਹ ਆਰੋਗ ਸੋਜ ਪਿਸ਼ਾਬ ਰੁਕਣਾ ਖੂਨ ਘਟਣਾ ਲਾ ਦਿੰਦੀ ਆ। ਅੱਛਾ ਬੈਠੇ ਨੇ ਬੰਦੇ ਨੇ ਵੱਧ ਖਾਈ ਜਾਣਾ ਕੰਮ ਨਾ ਕੋਈ ਕਰਨਾ ਜਾਂ ਬਹੁਤੀਆਂ ਠੰਡੀਆਂ ਬਹੁਤੀਆਂ ਬਹੀਆਂ ਚੀਜ਼ਾਂ ਖਾਣੀਆਂ ਇੱਥੋਂ ਅੰਦਰ ਵਿਖ ਯਾਨੀ ਜ਼ਹਿਰ ਵਧਣ ਲੱਗ ਜਾਂਦੀ ਬਣ ਲੱਗ ਜਾਂਦੀ ਇਹ ਲੱਛਣ ਆ ਗ੍ਰੰਥ ਕਹਿੰਦੇ ਉਹਦੇ ਲੱਛਣ ਕੀ ਆ ਸੋਜ ਸਵਾਸ ਇਹਦੇ ਵਿੱਚ ਸਾਹ ਚੜ੍ਹਦਾ ਕਰਕੇ ਉਹਨਾਂ ਨੇ ਸਵਾਸ ਲਿਖਤਾ ਬਲ ਨਾਸ ਹੋ ਜਾਣਾ ਇਹ 'ਚ ਖੂਨ ਘਟਦਾ ਉਹਨਾਂ ਨੇ ਤਾਂ ਹੀ ਲਿਖਤਾ ਬਲ ਨਾਸ ਹੋ ਜਾਣਾ ਇਹੀ ਲੱਛਣ ਆ। ਠੀਕ ਹੈ ਕੋਈ ਇੰਨਾ ਜੇ ਗੁਰਦਿਆਂ ਦਾ ਨਹੀਂ ਚੱਕਰ ਕੋਈ ਨਹੀਂ ਮੈਂ ਤਾਂ ਡਾਇਲਸ ਨਾ ਕਰਾਵੇ ਬੰਦਾ ਪਹਿਲਾਂ ਆਵੇ। ਅੱਛਾ ਪਹਿਲਾਂ ਡਾਇਲਸ ਨਾ ਕਰਾਇਆ ਹੋਵੇ ਹਾਂ ਡਾਇਲਸ ਦਾ ਪਤਾ ਨਹੀਂ ਕੀ ਕਰਦੇ ਮੁੜ ਕੇ ਦਵਾਈ ਨਹੀਂ ਅਸਰ। ਅੱਛਾ ਇੱਕ ਹੇਠਾਂ ਪੁੱਛ ਰਹੇ ਨੇ ਕਿ ਲੰਗਸ ਇਨਫੈਕਸ਼ਨ ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਹੋ ਜਾਂਦੀ ਹੈ ਰੇਸ਼ੇ ਨਾਲ ਰੇਸ਼ੇ ਨਾਲ ਅੱਛਾ ਤਾਂ ਕੋਈ ਫੇਫੜਿਆਂ ਨਹੀਂ ਹੁੰਦੇ ਨਹੀਂ ਉਹਨਾਂ ਨੂੰ ਕਹੋ ਵੀ ਮੈਂ ਥੋੜ੍ਹੇ ਦਿਨਾਂ ਤੱਕ ਪਾਉਣ ਲੱਗਾ ਪੋਸਟ ਇਹਨਾਂ ਬਿਮਾਰੀਆਂ ਦੀ ਖਾਤਰ ਉਹ ਪਸੀਨਾ ਲੈ ਲੈਣ ਕਰਕੇ ਠੀਕ ਹੋ ਜਾਓ। ਅੱਛਾ ਅੱਛਾ ਬੀ ਪੀ ਦੀ ਅੱਜ ਕੱਲ੍ਹ ਗੋਲੀ ਲਾ ਦਿੰਦੇ ਨੇ ਰੋਜ਼ ਖਾਣੀ ਪੈਂਦੀ ਹੈ ਕਿਸੇ ਨੂੰ 25 mg ਕਿਸੇ ਨੂੰ 50 mg ਉਹ ਕਹਿੰਦੇ ਰੋਜ਼ ਖਾਓ ਮੈਂ ਆਖਿਆ ਐਂ ਕਰ ਐਂ ਲਸਣ ਖਾ ਲਾ ਭੁੰਨ ਕੇ ਕਿਵੇਂ ਖਾਣਾ 150 ਗ੍ਰਾਮ ਲਸਣ ਚਿੱਟਾ ਇੱਕ ਆਉਂਦਾ ਇੱਕ ਨਲੀਆ ਸਾਬਤੀ ਗੰਢੀ ਹੁੰਦੀ ਉਹ ਨਹੀਂ ਲੈਣਾ ਪੋਥੀਆਂ ਵਾਲਾ ਲੈਣਾ ਪੋਥੀਆਂ ਵਾਲਾ ਲਸਣ ਲੈਣਾ ਇੱਕ ਮੋਟੇ ਵਾਲਾ ਹੁੰਦਾ ਇੱਕ ਥੋੜ੍ਹਾ ਬਰੀਕ ਹੁੰਦਾ ਨਹੀਂ ਮੋਟੇ ਬਰੀਕ ਦਾ ਕੋਈ ਉਹ ਫਸਲ ਦੇ ਹਿਸਾਬ ਨਾਲ ਹੋ ਜਾਂਦਾ ਠੀਕ ਹੈ ਉਹਨੂੰ ਲੋਹੇ ਦੀ ਕੜਾਹੀ 'ਚ ਪਾਉਣਾ ਵਿੱਚੇ ਕੁੱਟਣਾ ਉਹਦੇ ਜੇ ਕਿਉਂਕਿ ਜੇ ਤੁਸੀਂ ਮਾਮ ਦਸਤੇ 'ਚ ਕੁੱਟੋਗੇ ਰਾਸਤਾ ਉੱਥੇ ਨਿਕਲ ਜਾਣਾ ਲੱਗ ਲੁੱਗ ਜਾਣਾ। ਅੱਛਾ
ਉਹਦੇ ਵਿੱਚ ਕੁੱਟ ਕੇ 150 ਗ੍ਰਾਮ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਉਣਾ। ਲਸਣ ਨੂੰ ਕੁੱਟ ਲੈਣਾ, ਉਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਤਾ। ਮੱਠੀ ਅੱਗ 'ਤੇ ਰੱਖ ਕੇ ਹਿਲਾਈ ਜਾਣਾ, ਥੱਲੇ ਬਹੁਤ ਲੱਗਦਾ, ਉਹਨੂੰ ਲਾਲ ਕਰ ਦੇਣਾ ਜਮਾਂ। ਠੀਕ ਹੈ। ਉਸ ਤੋਂ ਬਾਅਦ ਖਾਲੀ ਪੇਟ ਆਪਦੀ ਤਬੀਅਤ ਦੇ ਹਿਸਾਬ ਨਾਲ ਅੱਧੇ ਚਮਚੇ ਤੋਂ ਚਮਚੇ ਤੱਕ ਖਾ। ਰਸ ਜਿਹਾ ਬਣ ਜਾਣਾ? ਹਾਂ ਨਹੀਂ, ਡਲੀਆਂ ਹੀ ਮੋਟੀਆਂ ਮੋਟੀਆਂ ਰਹਿਣਗੀਆਂ, ਜਮਾਂ ਬਰੀਕ ਤਾਂ ਕਰਨਾ। ਠੀਕ ਹੈ। ਲੈ ਲਓ ਲੱਸੀ, ਦਹੀਂ, ਚੌਲ, ਆਲੂ, ਠੰਡਾ ਪਾਣੀ ਬੰਦ ਕਰ ਦਿਓ। ਚੌਥੇ ਦਿਨ ਨੂੰ ਕੋਈ ਖੂਨ ਸੰਘਣੇ ਦੀ ਦਵਾਈ ਖਾਂਦੇ, ਕੋਈ BP ਦੀ ਖਾਂਦੇ ਆ, ਬੰਦ ਕਰ ਦਿਓ, ਮੈਂ ਜ਼ਿੰਮੇਵਾਰ ਬੈਠਾ। ਬਸ ਇਹ ਤਾਂ ਸੌਖਾ ਹੀ ਹੋ ਗਿਆ, ਲਸਣ ਤੇ ਦੇਸੀ ਘਿਓ ਤਾਂ ਆਮ ਹੀ ਹੈ, ਕੋਈ ਗੱਲ ਨਹੀਂ ਹੈਗੀ। ਉਹ ਭੁੰਨ ਕੇ ਤੁਸੀਂ ਖਾ ਲੈਣਾ। ਜੇ ਥੋੜੀਆਂ ਪੀੜਾਂ ਪੈਂਦੀਆਂ, ਗੋਡਿਆਂ 'ਚ ਪੈਂਦੀਆਂ, ਕਿਤੇ ਪੈਂਦੀਆਂ, ਜੇ ਤਾਂ ਜ਼ਿਆਦਾ ਹੀ ਹੋਊਗੀਆਂ ਫਿਰ ਤਾਂ ਦਵਾਈ ਮੈਥੋਂ ਲੈ। ਜੇ ਆਮ ਥੋੜੀਆਂ, ਕਈਆਂ ਨੂੰ ਗੋਡਿਆਂ 'ਚ ਬਹਿਣ 'ਚ ਦਿੱਕਤ ਆਉਂਦੀ ਆ, ਕਿ ਡਾਕਟਰ ਕਹਿੰਦੇ ਗਰੀਸ ਮੁੱਕ ਗਿਆ। ਹਾਂ ਇਹ ਕਹਿੰਦੇ ਨੇ, ਉਹ ਕੀ ਹੈ? ਤੜਕੇ ਲਸਣ ਲੈ ਵਾਜੂ, ਵਾਹ ਵੜ ਜਾਂਦੀ ਜੋੜਾਂ 'ਚ, ਅਤੇ ਚਰਬੀ ਨੂੰ ਨਹੀਂ ਵੜਨ ਦਿੰਦੀ, ਖੁਸ਼ਕ ਹੋ ਜਾਂਦੀ। ਤੜਕੇ ਲਸਣ ਅਤੇ ਰਾਤ ਨੂੰ ਪੈਣ ਲੱਗਾ ਦੁੱਧ ਨਾਲ ਇੱਕ ਚਮਚਾ ਹਲਦੀ ਖਾ ਲਏ। ਲੱਸੀ, ਦਹੀਂ, ਚੌਲ, ਆਲੂ, ਠੰਡਾ ਪਾਣੀ ਛੱਡ ਦੇ 20 ਦਿਨਾਂ ਦੇ ਵਿੱਚ ਦੀ, ਨਾ ਠੀਕ ਹੋਇਆ ਤਾਂ। ਆ ਜਿਹੜੇ ਗੋਡੇ ਅੜਦੇ ਨੇ ਕਈਆਂ ਦੇ, ਹਾਂ ਉਹਨਾਂ ਵਾਸਤੇ। ਜੇ ਜ਼ਿਆਦਾ ਹੀ ਕਰਨਾ, ਜ਼ਿਆਦਾ ਰੋਗ ਵੱਧ ਗਿਆ, ਤਾਂ ਮਹਾਨਰਾਇਣ ਦਾ ਤੇਲ ਮਲ ਕੇ ਉਹਦੇ 'ਤੇ ਮੈਟ ਚੜਾ ਲਓ, ਤਾਂ ਥੋੜ੍ਹੀ ਗਰਮਾਹਟ ਵੀ ਗਰਮਾਇਸ਼ ਰਹੇ 15 ਦਿਨਾਂ ਬਾਅਦ। 15 ਦਿਨ ਮਾਲਸ ਕਰੋ, ਹਲਦੀ ਅਤੇ ਲਸਣ ਖਾਵੋ। 15 ਦਿਨਾਂ ਬਾਅਦ ਮਾਲਸ ਕੀਤੀ, ਉਸੇ ਤੇਲ ਨਾਲ ਅੱਕ ਦੇ ਪੱਤੇ ਚੋਪੜ ਕੇ ਉਹਨਾਂ ਨੂੰ ਗਰਮ ਕਰਕੇ ਉੱਤੇ ਬੰਨ ਦਿਓ। 3 ਦਿਨ ਕਰ ਲਓ, 15 ਦਿਨਾਂ ਬਾਅਦ ਬੈਠ ਕੇ ਲਾਈ ਜਾਵੇ। ਅੱਛਾ, ਤੁਹਾਨੂੰ ਪਤਾ ਵੀ ਗੋਡੇ 2.5 ਲੱਖ 'ਚ ਬਦਲ ਹੁੰਦੇ ਨੇ, ਹੁਣ ਘੱਟੋ ਘੱਟ ਹੈ ਇਹ। ਜੇ ਗੋਡੇ ਬਦਲਾਉਣੇ ਹੁਣ ਕਿਸੇ ਨੇ, ਤਾਂ ਡਾਕਟਰ ਕਹਿੰਦੇ 2.5 ਲੱਖ ਲਿਆਓ, ਮੈਂ ਗੋਡੇ ਬਦਲ ਦੂੰ ਤੁਹਾਡੇ। ਇਹ ਤਾਂ ਬਹੁਤ ਵੱਡੀ ਚੀਜ਼ ਆ ਗੋਡੇ ਆ। ਉਹ ਤਾਂ ਇੱਕ ਪਤਲਾ ਸਲਾਈ ਵਰਗਾ ਪੈਪ ਇੰਨਾ ਲੰਮਾ ਹੁੰਦਾ, ਜਿਹਨੂੰ ਸਟੰਟ ਕਹਿੰਦੇ ਆ, ਉਹ ਲੱਖਾਂ 'ਚ ਪਾਉਂਦੇ ਆ। ਹਾਂ ਸਟੰਟ ਪਾਉਂਦੇ ਨੇ, ਉਹ ਬਲੋਕੇਜ ਹੋ ਜਾਂਦੀ ਆ, ਉਹ ਸਟੰਟ ਪਾ ਦਿੰਦੇ ਨੇ। ਉਹ ਲੱਖਾਂ 'ਚ ਪਾਉਂਦੇ, ਉਹ ਪੈਪ ਹੀ ਮੜਕ ਹੁੰਦਾ। ਲੋੜ ਨਹੀਂ ਉਹ ਸਟੰਟ ਦੀ? ਸਟੰਟ ਦੀ ਯਾਰ ਮੈਂ ਅੱਗੇ ਕਿਹਾ ਕਿ ਨਹੀਂ, ਘਰ ਦੀ ਦਾਰੂ ਤੇ ਫੀਮ ਦੀ ਖੁੱਲ ਦੇਣੇ, ਅੱਧੇ ਹਸਪਤਾਲ ਹੀ ਭੱਜ ਜਾਣਗੇ। ਇਹ ਜਿਹੜੀ ਬਲੋਕੇਜ ਹੁੰਦੀ ਹੈ, ਬਲੱਡ ਦੀ ਹੋ ਜਾਂਦੀ ਹੈ, ਫਿਰ ਕਿਵੇਂ ਆ ਜਾਂਦੀ ਵਿੱਚ? ਜਿਵੇਂ BP ਵਧਣਾ, ਅਧਰੰਗ ਲੱਕਵਾ ਜਾਂ ਕੋਈ ਦਿਲ ਦਾ ਦੌਰਾ ਪੈਣਾ, ਇਹ ਗੱਡੀ ਦੇ ਹਵਾ ਲੈਣ ਸਮਾਨ ਆ। ਗੱਡੀ 'ਚ ਮਾੜੀ ਕੁ ਹਵਾ ਆ ਜੇ, ਜਾਂ ਤਾਂ ਇੰਜਨ ਧੱਕੇ ਮਾਰੂਗਾ, ਜਾਂ ਵੱਧ ਹੋ ਜਾਂ ਪ੍ਰੈਸ਼ਰ ਪੈ ਪਾੜ ਦੂ, ਉਵੇਂ ਨਾੜੀਆਂ ਦੇ ਵਿੱਚ ਹਵਾ ਆ ਜਾਂਦੀ ਆ, ਦਿਲ ਖੂਨ ਚੱਕੀ ਜਾਂਦਾ, ਉਹ ਨਾ ਹਵਾ ਅੱਗੇ ਤੁਰਨ ਨਹੀਂ ਦਿੰਦੀ, ਪ੍ਰੈਸ਼ਰ ਵੱਧ ਜਾਂਦਾ। ਇਹੀ ਆ ਫਿਰ ਉਹ ਕਹਿੰਦੇ ਨੇ ਵੀ ਜਿਹੜਾ ਸਟੰਟ ਹੁੰਦਾ ਉਹ ਇਦਾਂ ਖੋਲ ਦਿੰਦਾ ਨਾਲੀ ਨੂੰ ਥੋੜਾ, ਉਹ ਵਿੱਚ ਨਾੜੀ ਪਿਚਕੀ ਹੁੰਦੀ ਆ, ਉਹ ਨਾੜੀ ਵਿੱਚ ਚੱਕ ਲੈਂਦਾ, ਉਹਦੇ ਵਿੱਚ ਵਾੜ ਦਿੰਦੇ ਆ, ਉਹ ਬਸ ਉਹਦੇ ਵਿੱਚ ਦੀ ਸਾਹ ਜਾਣ ਲੱਗ ਜਾਂਦਾ। ਇਹਦਾ ਵੀ ਇਲਾਜ ਹੈਗਾ ਵੀ ਜੇ ਨਾ ਪਾਉਣਾ ਹੋਵੇ ਸਟੰਟ? 100% ਕਿੰਨੇ ਦਿਨ? ਥੋੜੇ ਚਿਰ 'ਚ, ਕਿੰਨੇ ਦਿਨ? ਹਫ਼ਤੇ 'ਚ, 3 ਹਫ਼ਤਿਆਂ 'ਚ ਸਟੰਟ ਪਾਉਣ ਦੀ ਲੋੜ ਨਹੀਂ। ਪਰ ਉਹ ਬੰਦਾ ਤਾਂ ਉਦੋਂ ਹੀ ਮਰਨ ਨੂੰ ਪਿਆ ਹੁੰਦਾ ਨਾ ਜਦੋਂ ਬਲੋਕੇਜ ਹੋਈ ਹੋਈ ਹੁੰਦੀ ਆ। ਨਹੀਂ ਮੈਂ ਕਹਿੰਦਾ ਐਲੋਪੈਥੀ ਇੰਨੀ ਸ਼ਾਗੀ ਦੁਨੀਆਂ ਦਾ ਨਹੀਂ ਸਰਨਾ ਐਲੋਪੈਥੀ ਬਿਨਾ ਹੁਣ, ਪਰ ਆਯੁਰਵੈਦਿਕ ਨੂੰ ਨਾਲ ਲੈ ਕੇ ਚੱਲਣ, ਅੱਛਾ ਲੋਕਾਂ ਦਾ ਭਲਾ ਕਰਨ। ਇਹ ਤਾਂ ਮੈਨੂੰ ਲੱਗਦਾ 1.5-1.5 ਲੱਖ ਤਾਂ ਆਮ ਹੀ ਲੈ ਲੈਂਦੇ ਨੇ ਸਟਾਰਟ ਤੋਂ। ਲੈ ਲੈਂਦੇ ਇਹ ਵੀ। ਇਹ ਇਹਦੇ ਵਿੱਚ ਕੀ ਹੈਗਾ ਮਤਲਬ? ਚਲੋ ਇਹ ਤਾਂ ਤੁਹਾਡੀ ਦਵਾਈ ਹੋਣੀ ਆ ਕੋਈ, ਮੈਨੂੰ ਲੱਗਦਾ ਇਹਦੇ ਵਿੱਚ ਕੰਮ ਆਉਂਦੀ ਜਿਹੜੀ। ਦਵਾਈਆਂ 3 ਤਰ੍ਹਾਂ ਦੀਆਂ ਰੋਜ਼ ਖਾਣੀ। ਅੱਛਾ ਅੱਛਾ, ਇਹ ਥੱਲੇ ਹੋਰ ਇੱਕ ਸ਼ਖਸ ਪੁੱਛ ਰਹੇ ਨੇ, ਕਹਿੰਦੇ ਜੇ ਖੂਨ ਦੀ ਕਮੀ ਹੋਵੇ ਫਿਰ ਕੀ ਕਰੀਏ? ਸਭ ਤੋਂ ਪਹਿਲਾਂ ਮੈਦੇ ਨੂੰ ਬਚਾਵੋ, ਜਿਹਨੇ ਖੂਨ ਬਣਾਉਣਾ, ਚੀਜ਼ਾਂ ਦਾ ਰਸ ਬਣਾਉਣਾ। ਆਪਾਂ ਤਾਂ ਚੀਜ਼ ਖਾ ਕੇ ਮੈਦੇ ਸੁੱਟਤੀ, ਉਹਨੇ ਹਾਜ਼ਮ ਕਰਨਾ, ਰਸ ਬਣਾਉਣਾ, ਉਸ ਰਸ ਤੋਂ ਖੂਨ ਵੀਰ 'ਚ ਸਭ ਕੁਛ ਬਣਨਾ। ਠੀਕ ਹੈ। ਪਹਿਲਾਂ ਤਾਂ ਇਸ ਮੈਦੇ ਨੂੰ ਬਚਾਵੋ। ਸਾਡੇ ਲੋਕ ਤਾਂ ਭੁੱਲ ਹੀ ਗਏ ਵੀ ਇਹਨੂੰ ਵੀ ਕਦੇ ਰੈਸਟ ਦੇਣੀ ਹੈ, ਧੱਸੀ ਤੁਰੀ ਜਾਂਦੇ ਆ। ਉਹਨੂੰ ਬਚਾ ਲਓ, ਮੂਸਲੀ ਪਾ ਕੇ ਮੈਂ ਦੱਸ ਦੂੰਗਾ ਅਗਲੀ ਪੋਸਟ ਦੇ ਵਿੱਚ। 150 ਗ੍ਰਾਮ ਮੁੰਡਾ ਲੈ ਕੇ ਆਇਆ ਸੀ ਘਿਓ, ਮੂਸਲੀ ਪਾਕ ਬਣਾ ਕੇ ਖਾਣਾ, ਮਹੀਨੇ ਕੁ ਦੀ ਦਵਾਈ ਬਣ ਜਾਂਦੀ ਹੈ, ਖਾ ਲਓ। ਇਹ ਮਿਲ ਜਾਂਦੀ ਆਮ? ਹਾਂ ਸਮਾਨ ਸਾਰਾ ਮਿਲ ਜਾਂਦਾ, ਬਣਾਉਣਾ ਕਰੇ ਪੈਣਾ। ਅੱਛਾ, ਨਹੀਂ ਤੁਸੀਂ ਵੀ ਦੱਸ ਦਿੰਦੇ ਹੋ ਜਾਂ ਆਪ ਹੀ ਬਣਾ ਲੈਣ ਲੋਕ? ਹਾਂ ਮੈਂ ਦੱਸ ਦੂੰਗਾ ਅਗਲੀ ਜਿਹੜੀ ਪੋਸਟ ਪਾਉਣੀ ਮੈਂ ਦੱਸ ਦੂੰ। ਅੱਛਾ, ਇਹਦੇ ਨਾਲ ਫਿਰ ਠੀਕ ਹੋ ਜਾਂਦਾ, ਚੁਸਤੀ, ਫੁਰਤੀ, ਖੂਨ ਸਭ ਕੁਛ ਪੂਰਾ ਕਰ ਦਿੰਦਾ। ਵੈਸੇ ਸਾਹਿਬ ਹੇਠਾਂ ਕੁਝ ਲੋਕ ਨੇ ਉਹ ਕਹਿ ਰਹੇ ਨੇ ਛਾਈਆਂ ਦਾ ਇਲਾਜ ਦੱਸੋ, ਮੂੰਹ ਤੇ ਛਾਈਆਂ ਪੈ ਜਾਂਦੀਆਂ ਨੇ ਬਹੁਤ, ਖਾਸ ਕਰ ਬੀਬੀਆਂ ਦੇ ਪੈ ਜਾਂਦੇ ਨੇ। ਦੱਸਿਆ ਲੈ ਜਾਓ, ਮੈਂ ਮੁਕਤੀ ਵੀ ਕਰ ਦੂੰ। ਅੱਛਾ, ਨੁਸਖਾ ਨਹੀਂ ਦੇਣਾ? ਅੱਛਾ, ਉਹਦਾ ਨੁਸਖਾ ਨਹੀਂ ਦੇਣਾ, ਪਰ ਤੁਸੀਂ ਉਹ ਕੋਰੀਅਰ ਵੀ ਭੇਜ ਦੋਗੇ? ਹਾਂ, ਕੋਰੀਅਰ ਵੀ ਮੈਂ ਫ੍ਰੀ ਭੇਜ ਦੂੰਗਾ। ਉਹ ਸਸਤੀ ਉਹ ਦਵਾਈ ਤੁਸੀਂ ਦੱਸਦੇ ਸੀਗੇ, ਕਿੰਨੇ ਦਿਨ ਲੈਣੀ ਆ ਤੇ ਕਿੰਨੇ ਦੀ ਆ? ਬਣਦੀ ਆ
100 रुपये च बनती मैं आम 150 लैना जे तो हदों ही बाल गया तो हफ्ता 10 दिन जे थोड़ियाँ तो हफ्ता कर लो लेप। अच्छा अच्छा एक टाइफाइड बहुत हो रहा अजक हरेक पता लग गया भी एक टैसट हों सीबीसी का वो जाके कराने वो फिर कहते टाइफाइड आ जाता टाइफाइड फिर कई दिन रहा कई तो टाइफाइड इस तरह का है भी वह हरेक साल हो जाता शायद उदे भी तेन दसिया बुखार कोई भी हो आखर ते मेदे का जा बढ़ता मेदा दोस्त हो गया आपकी अग्नि बार कड़ता। अच्छा अठ तरह का बुखार आ अठ तरह सब का कारण इको ही चाहे मच्छर तो होया चाहे खान पीन तो होया मेदा आपकी दोस्त हो के अग्नि बार कड़ता उ अपने गर्मी आँदी है पर बुखार फिर निकलना चाहिए बहार बुखार कच्चे साडे लोग मर रहे आ ग्रंथ लिखते दुध अमृता सप दे मूह दे विच यहर दा छाला हुंदा जो मूह च गया दुध उहने यहर बन जाना। अच्छा कच्चा बुखार सप आ दवाई अमृता जो कच्चे बुखार च दवाई गई उहने यहर दा काम करना बुखार दी दवाई लैनी नहीं चाहिए सप चढ़ावो कुछ नहीं तो मरन लगा बंदा क्यों लोग भाई कहते टैंपरेचर देखते ना थर्मामीटर 102 हो गया हूँ 103 हो गया हूँ 104 हो गया फिर उमें जो दवाई ले ली दी है तो खून ना बन दे रोग बहुत लग सकते जो आप थकी हुई अग्नि रेस्ट लैन का असल थकी हुई अग्नि होंगी आ किसी कारण खराब होंगे मेदा अग्नि का काम चीजा हाजम कर एक आम बुखार है एक टाइफाइड है की फर्क है इको ही इको बुखार आ सारे है बुखार ही आदे अंदर गर्मी वादी है अंदर पैतंगू दाने बन जाते तकरीबन मुड़का लैके पसीना लैके जा गरमैश लैके बाहर निकलने चाहिए यदा भी तुम उधर नुस्खा अदरक वाले एक दस्या जो बुखार चढ़ जाए थोड़ा जहा भी दस दो प्लीज महा सुदर्शन चूर्ण मिलता कितों ये पंसारी महा सुदर्शन चूर्ण। अच्छा जी गुदंती भसम ते ग्लो सत ते ग्लो दा सत 10-10 ग्राम ले लो वैसे तो 10 ग्राम खाना नहीं पैंदा किते लेके रख लो होर काम आजू बहुत महंगा नहीं गुदंती ते ग्लो सत 10-10 ग्राम लेके रला लो उन्हूं चंगी तरह ओ रात नूं माड़े क निग्गे दुध ना। अच्छा जी 2 ग्राम अंदाजा खाना वो 10 खुराक बन गई 10-10 ग्राम दी तड़के निरने एक महासदर्शन चूरन का चमचा ताजे पानी ना ते एक 4-5 बजे नाल कोई भारियां ठंडियां दुश्मन आयुर्वेदिक दे विच महासदर्शन चूरन एक होर वेख गदंती खाली जे तेनू कच्चा बुखार चढ़ा दू फुल नाल दी नाली। अच्छा फिर तारूगी पका के बुखार ये फायदे वाली गल है। हाँ अजकल बुढ़िया बहुत डर दियाँ बुखार तो न्याणे जो चढ़ जाए वो कहें छेती डॉक्टर को ले जा लड़न वाली हो जाए ने भी नहीं तो बहुत नुकसान हो जूगा जो बच्चे चढ़ जाए बस ये आयुर्वेदिक घटना सब कुछ होया लोगों ज्ञान नहीं रह गया ये ना बड़ा बच्चों का नुकसान करी जाते आपदा करी जाते बाबा जी वो थले कमेंट बीबी एक पुछदी है कहिंदी जिहड़ी छाइयां ठीक हो जाणगियां वह फिर तो नहीं हो जाणगियां दुबारा कुछ चिर बाद देखना पऊ हजारां विचों एक अद्धा केस हुंदा उहनूं फिर दवाई 3 हफ्ते खानी पैंदी है। अच्छा थोड़ी जी वध खानी पै जांदी। अच्छा थायराइड बहुत हो गया है ना थायराइड का भी अजकल टैसट कराउंदे ने थायराइड का तो वह भी लोग इलाज पुछी जाते हैं वह भी कोई इलाज है आयुर्वेद 2 गोलियां रोज़ रात में गले दियाँ गलटियाँ नुक्स पै जाता वह की होंगे ज्यादा चर्बी सुकाउन लग जाए मोटापा हो जाए मोटापा होना यह की कारण है कुदरती गलटियाँ नुक्स पै जाता इन्हें। अच्छा जी अपने इतने ने अच्छा उन्होंने कारण हों थायराइड होने लग जाता फिर एक खाण पीन का भी है ये कोई हाँ रोटी जो तुम घ्यो तेल वाली चीज़ खा के पानी पियोगे गले का फट होने असर करना ही करना ਕਿ ਉਹ ਤੇਲ ਵਾਲੀ ਚੀਜ਼ ਨਾਲ ਪਾਣੀ ਨਹੀਂ ਪੀਣਾ ਸਿਆਣੇ ਦੱਸਦੇ ਤਾਂ ਹੈਗੇ ਨੇ ਪਰ ਅਸੀਂ ਸਮਝਦੇ ਨਹੀਂ ਗੱਲ ਨੂੰ ਗਰਮ ਚੀਜ਼ਾਂ ਖਾ ਕੇ ਪਾਣੀ ਪੀਓਗੇ ਗਲੇ ਤੇ ਅਸਰ ਹੋਣਾ ਹੀ ਹੋਣਾ ਉਹਦੇ ਨਾਲ ਫਿਰ ਆ ਕਈ ਵਾਰੀ ਤਾਂ ਗਲਾ ਖਰਾਬ ਹੁੰਦਾ ਇਹ ਥਾਈਰੋਇਡ ਤਾਂ ਬੀਬੀਆਂ ਨੂੰ ਜ਼ਿਆਦਾ ਹੁੰਦਾ ਹੈ ਕੀ ਕਾਰਨ ਆ ਫਿਰ ਬੀਬੀਆਂ ਖਾਂਦੀਆਂ ਹੀ ਵੱਧ ਅੱਛਾ ਬੀਬੀਆਂ ਨੂੰ ਫੜਾ ਕੇ ਪੁੱਜ ਗਿਆ ਭੱਜ ਗਿਆ ਕੁਝ ਨਹੀਂ ਛੱਡਦੀਆਂ। ਅੱਛਾ ਇਹ ਜਿਹੜੇ ਵਾਲ ਬਹੁਤ ਝੜਦੇ ਨੇ ਲੋਕਾਂ ਦੇ ਸਿਰ ਦੇ ਵਾਲ ਬੀਬੀਆਂ ਦੇ ਖਾਸ ਕਰ ਝੜਦੇ ਨੇ ਲਿਖੋ
ਹਾਂਜੀ ਅਦਰਕ ਦਾ ਰਸ 200 ਗ੍ਰਾਮ ਅਦਰਕ ਦਾ ਰਸ 200 ਗ੍ਰਾਮ ਮੈਂ ਦੁਬਾਰਾ ਤਾਂ ਬੋਲਦਾ ਹੁੰਦਾ ਕਿ ਲੋਕਾਂ ਨੂੰ ਸਮਝ ਲੱਗ ਜਾਵੇ ਗੱਲ ਪੂਰਾ ਮਿੱਠਾ ਤੇਲ 100 ਗ੍ਰਾਮ ਮਿੱਠਾ ਤੇਲ 100 ਗ੍ਰਾਮ ਇਹ ਕਿਹੜਾ ਹੁੰਦਾ ਤਿਲਾਂ ਦਾ ਤੇਲ ਤਿਲਾਂ ਦਾ ਤੇਲ ਠੀਕ ਹੈ 100 ਗ੍ਰਾਮ ਲੋਹੇ ਦੀ ਕੜਾਈ ਚ ਪਾ ਲਓ ਲੋਹੇ ਦੀ ਕੜਾਈ ਚ ਪਾ ਲੈਣਾ ਰਸ ਸਾਰਾ ਸਾੜ ਦਿਓ ਕੱਲਾ ਤੇਲ ਰਹਿ ਜਾਣਾ ਠੀਕ ਹੈ ਮੱਠੀ ਅੱਗ ਤੇ ਰੱਖੋ ਉਹ ਪਤਾ ਲੱਗ ਜਾਂਦਾ ਐਨ ਪਹਿਲਾਂ ਝੱਗ ਆਊਗੀ ਬਹੁਤ ਕੁਛ ਹੋਊਗਾ ਜਿੰਨਾ ਚਿਰ ਰਸ ਆ ਮੁੜ ਕੇ ਕੱਲਾ ਤੇਲ ਦਿਸਣ ਲੱਗ ਜਾਣਾ ਠੀਕ ਹੈ ਉਹਨੂੰ ਪੁਣ ਲਓ ਪੁਣ ਕੇ ਰੱਖ ਲਓ ਲਾਵੋ ਤੇ ਭਾਵੇਂ ਜੁੰਡੋ ਜੁੰਡੀ ਹੋਈ ਜਾਵੇ ਵਾਲ ਨਹੀਂ ਪੱਟੇ ਜਾਂਦੇ ਇਹ ਪੱਕਾ ਰਾਜ ਹੈ ਇਹ ਬਹੁਤ ਬੜੇ ਬੜੀਆਂ ਐਡਵਰਟਾਈਜ਼ਮੈਂਟ ਆਉਂਦੀਆਂ ਨੇ ਕਰੋੜਾਂ ਰੁਪਈਆ ਲੈਂਦੀਆਂ ਨੇ ਜਿਹੜੇ ਆਪਣੇ ਦੇਸ਼ ਦੇ ਵਿੱਚ ਫਿਲਮਾਂ ਵਾਲੀਆਂ ਐਕਟਰਨੀਆਂ ਨੇ ਐਕਟਰੈਸਾਂ ਜਿਹੜੀਆਂ ਹੀਰੋਇਨਾਂ ਉਹ ਕਹਿੰਦੀਆਂ ਵੀ ਆਹ ਆਹ ਲਾਓ ਤੇਲ ਵੀ ਮੇਰੇ ਵਾਲ ਇਹਦੇ ਨਾਲੇ ਲੰਬੇ ਹੋਏ ਨੇ ਹਾਲਾਂਕਿ ਉਹ ਹੁੰਦੇ ਆਰਟੀਫਿਸ਼ੀਅਲ ਉਹਨਾਂ ਦੇ ਵੀ ਅਸਲੀ ਨਹੀਂ ਹੁੰਦੇ ਪਰ ਉਹ ਦਿਖਾ ਦਿੰਦੀਆਂ ਨੇ ਕਿ ਆਹ ਮੇਰੇ ਵਾਲ ਇਸੇ ਸ਼ੈਂਪੂ ਨਾਲ ਹੋਏ ਨੇ ਤੁਸੀਂ ਬੜਾ ਕੁਛ ਇਸ ਪਰਸਨੈਲਿਟੀ ਚੋਂ ਵੇਖੋਗੇ ਬੜਾ ਕੁਛ ਨਿਕਲਣਾ ਹਜੇ ਬੜਾ ਕੁਛ ਨਿਕਲੂ ਇਸ ਬਹੁਤੇ ਲੋਕ ਯਕੀਨ ਵੀ ਨਹੀਂ ਕਰਦੇ ਕਹਿੰਦੇ ਪਤਾ ਨਹੀਂ ਬਈ ਵੈਦ ਸਾਹਿਬ ਕਹੀ ਤਾਂ ਜਾਂਦੇ ਨੇ ਕਰਨ ਮੈਂ ਕੀ ਲੈਣਾ ਮੈਂ ਤਾਂ ਤੇਰੇ ਅੱਜ ਤੂੰ ਫੇਰ ਆ ਗਿਆ ਮੈਂ ਤਾਂ ਅੱਗੇ ਪੋਸਟ ਪਾ ਕੇ ਮੈਂ ਰੱਬ ਦਾ ਨਾਮ ਲੈਣ ਵਾਲਾ ਬੰਦਾ ਸੀ ਫੋਨਾਂ ਦਾ ਨਹੀਂ ਮੈਂ ਗਾਲ ਨਹੀਂ ਕੱਢਣੀ ਲਾਈਵ ਲਾਈਵ ਚੱਲ ਰਿਹਾ ਗਾਲ ਨਹੀਂ ਆਪਾਂ ਕੱਢਣੀ ਮੈਂ ਫੋਨ ਹੀ ਰੱਖਤਾ ਹਾਰ ਕੇ ਇੰਨੇ ਆਈ ਜਾਂਦੇ ਆ ਮੈਂ ਅਸੀਂ ਮਸਤ ਨਹੀਂ ਪਰ ਵੈਦ ਸਾਹਿਬ ਪਰ ਕੀ ਗੱਲ ਹੈ ਫੋਨ ਤੁਹਾਨੂੰ ਲੋਕ ਉਹ ਕਰਦੇ ਨੇ ਜਿਹੜੇ ਤੰਗ ਨੇ ਬਿਮਾਰੀਆਂ ਉਹਨਾਂ ਨੂੰ ਬਹੁਤ ਲੱਗੀਆਂ ਉਹਨਾਂ ਤੁਹਾਨੂੰ ਅਸੀਸ ਹੀ ਦੇਣਗੇ ਉਹ ਇਦਾਂ ਦੀ ਗੱਲ ਨਹੀਂ ਹੈਗੀ ਤੁਸੀਂ ਚੰਗਾ ਹੀ ਕਰ ਰਹੇ ਹੋ ਜੇ ਕਿਸੇ ਨੂੰ ਕੋਈ ਇਲਾਜ ਦੱਸਦੇ ਹੋ ਕਿਸੇ ਦਾ ਬਿਮਾਰੀ ਦਾ ਇਲਾਜ ਹੋ ਕਿਉਂਕਿ ਅਸੀਂ ਪਹਿਲਾਂ ਸ਼ੁਰੂਆਤ ਦੇ ਵਿੱਚ ਗੱਲ ਇਹੀ ਕੀਤੀ ਹੈ ਕਿ ਹਸਪਤਾਲ ਮਹਿੰਗੇ ਹੋ ਗਏ ਲੋਕ ਗਰੀਬ ਨੇ ਉਹ ਤਾਂ ਰੋਟੀ ਰੋਜ਼ੀ ਮਸੋਂ ਕਮਾਉਂਦੇ ਨੇ ਅਤੇ ਬਾਅਦ ਵਿੱਚ ਬਿੱਲ ਜਾ ਕੇ ਹਸਪਤਾਲ ਦਾ ਤਾਰਨਾ ਪੈ ਜਾਂਦਾ ਮੇਰੀ ਗੱਲ ਸੁਣ ਭਗਵਾਨ ਨੇ ਦੁਨੀਆ ਸਾਜੀ ਹੈ ਜੀ ਉਹਨੂੰ ਪਤਾ ਸੀ ਕਲ ਯੁਗ ਦੇ ਜੀਵ ਕਿਹੋ ਜਿਹੇ ਹੋਣਗੇ ਗੁਰੂਆਂ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਜੀ ਉਹਦੇ 'ਚ 10-20 ਵਰਕੇ ਆਮ ਮੇਨ ਰੋਗਾਂ 'ਤੇ ਵੀ ਪਾ ਦਿੰਦੇ ਦਵਾਈਆਂ 'ਤੇ ਵੀ ਕਿਉਂ ਨਹੀਂ ਪਾਇਆ ਕੁਛ ਇੱਥੇ ਸਾਰਾ ਕਰਤੇ ਦੇ ਹੱਥ ਆ ਇਹੋ ਜਿਹੇ ਪਾਏ ਆ ਹਰੇ ਹਰੇ ਨਾਮੂ ਸਦਾ ਹਰੇ ਹਰੇ ਮੇਰਾ ਵੈਦ ਗੁਰੂ ਗੋਬਿੰਦਾ ਹਰੇ ਹਰੇ ਨਾਮੂ ਔਖਦ ਮੁੱਖ ਦੇਵੇ ਕਾਟੇ ਜਮਕੀ ਫੰਦਾ ਉਹਨਾਂ ਨੂੰ ਪਤਾ ਇੱਥੇ ਵੈਦ ਵੂਦ ਸਾਰੇ ਤੂਫਾਨੀ ਹੋਣਗੇ ਉਹਨਾਂ ਨੇ ਬਾਣੀ ਦੇ ਵਿੱਚ ਸਾਰੇ ਮੰਤਰ ਕਹਿ ਲਓ ਇਹ ਚਾਹੇ ਸ਼ਬਦ ਕਹਿ ਲਓ ਸਾਡੇ ਲੋਕ ਇਹਨਾਂ ਚੀਜ਼ਾਂ ਨੂੰ ਤਾਂ ਲੈਂਦੇ ਨੀ ਉਹ ਕਰਦਾ ਵੀ ਆ ਜੀ ਜੀ ਮੌਕੇ ਤੇ ਕਰਦਾ ਅੱਛਾ ਵੈਦ ਸਾਹਿਬ ਇੱਕ ਹੋਰ ਲੋਕ ਪੁੱਛ ਰਹੇ ਨੇ ਕਿ ਸਰਵਾਈਕਲ ਵੀ ਬਹੁਤ ਹੈ ਗਲੇ ਦੇ ਵਿੱਚ ਉਹ ਕਾਲਰ ਜਿਹਾ ਲਾਉਣਾ ਪੈਂਦਾ ਐਡਾ ਬੜਾ ਉਹਦੇ ਵਿੱਚ ਪਾ ਪਾ ਕੇ ਘੁੰਮਣਾ ਪੈਂਦਾ ਵੀ ਝਟਕਾ ਨਾ ਲੱਗੇ ਧੌਣ ਸਿੱਧੀ ਰੱਖਣੀ ਪੈਂਦੀ ਹੈ ਮੈਂ ਸ਼ਾਇਦ ਤੈਨੂੰ ਅੱਗੇ ਵੀ ਦੱਸਿਆ ਸੀ ਕਿਸੇ ਅੰਗ ਨੂੰ ਖਿੱਚ ਪੈਣੀ ਦਰਦ ਹੋਣਾ ਝਰਨਾਟ ਹੋਣਾ ਇਹ ਵਾਜੂ ਦੇ ਰੋਗ ਹੈ ਸਾਰੇ ਵਾਤ ਹੀ ਕਰਦੀ ਹੈ ਲਿਜਾਣ ਦਵਾਈ ਠੀਕ ਹੋ ਜਾਣਗੇ ਬਾਕੀ ਅਦਕਰ ਦਾ ਲਸਣ ਤੇ ਹਲਦੀ ਵਰਤਣ ਇਹ ਆਯੁਰਵੈਦ ਦੇ ਮੇਨ ਪੁਆਇੰਟ ਨੇ ਇਹ ਵਾਜੂ ਨੂੰ ਬੜੀ ਤਗੜੀ ਆਈਟਮ ਤੇ ਇੱਥੇ ਗੱਲ ਦੇ ਵਿੱਚ ਉਹ ਮਹਾਨਰਾਇਣ ਦਾ ਤੇਲ ਚੱਸਣ ਅੱਛਾ ਜੀ ਤੇ ਮਹੀਨੇ ਕੁ ਦੇ ਵਿੱਚ ਵੱਜਦੀ ਹਰ ਹਾਲਤ 'ਚ ਠੀਕ ਹੋਊਗਾ ਇਹ ਸਰਵਾਈਕਲ ਦੀ ਤਾਂ ਬਹੁਤ ਦਿੱਕਤ ਹੈ ਚੱਕਰ ਆਉਣ ਲੱਗ ਜਾਂਦਾ ਇੱਕ ਮੂਧਾ ਪੈਣਾ ਮਾਲਸ ਕਰਕੇ ਇਹ ਵਾਲਾ ਉਹਨਾਂ ਨੂੰ ਹੁੰਦਾ ਜਿਹੜੇ ਨੀਵੀਂ ਪਾ ਕੇ ਕੰਮ ਕਰਦੇ ਜਦੋਂ ਟੇਬਲ ਤੇ ਚੱਕਦੇ ਨਾ ਥੱਲੇ ਨੂੰ ਬੈਠ ਕੇ ਕਰਦੇ ਨੇ ਜਦੋਂ ਕਿਤੇ ਇੱਕਦਮ ਚੱਕਦੇ ਇੱਥੇ ਹਵਾ ਭਰ ਜਾਂਦੀ ਨਾੜੀਆਂ 'ਚ ਅੱਛਾ ਇਹਦਾ ਇਲਾਜ ਹੈਗਾ ਇਲਾਜ ਉਹ ਕਰਨ ਵੈਸੇ ਤਾਂ ਵੀਰ ਦਾ ਨਹੀਂ ਜੇ ਪੂਰੇ ਪਰਹੇਜ਼ ਰੱਖਣ ਲੱਸੀ ਦਹੀਂ ਚੌਲ ਆਲੂ ਠੰਡਾ ਪਾਣੀ ਲਸਣ ਹਲਦੀ ਵਰਤਣ ਮਹਾਨਰਾਇਣ ਦਾ ਤੇਲ ਚੱਸਣ ਰਹਿ ਸਕਦਾ ਹੀ ਨਹੀਂ ਤਾਂ ਫਿਰ ਮੇਰੇ ਕੋਲੇ ਆ ਜਾਣ ਠੀਕ ਹੈ ਤੂੰ ਮੰਗਾ ਲੈਣ ਅੱਛਾ ਬੀਪੀ ਦੀ ਤਾਂ ਗੱਲ ਆਪਾਂ ਕਰ ਲਈ ਸ਼ੂਗਰ ਦੀ ਰਹਿ ਗਈ ਹੈ ਡਾਇਬਟੀਜ਼ ਕਹਿ ਦਿੰਦੇ ਉਹਨੂੰ ਸ਼ੂਗਰ ਕਹਿੰਦੇ ਹੋ ਗਈ ਹੈ ਅਤੇ ਇਹਦਾ ਤਾਂ ਕੋਈ ਇਲਾਜ ਹੀ ਨਹੀਂ ਹੈਗਾ ਲੋਕਾਂ ਨੇ ਬਥੇਰੇ ਨੁਸਖੇ ਦੱਸਤੇ ਕੋਈ ਕਹਿੰਦਾ ਨਿੰਮ ਦੇ ਪੱਤੇ ਘੋਟ ਲਓ ਬਦਾਮਾਂ 'ਚ ਪਾ ਲਓ ਕੋਈ ਕੁਝ ਕਹਿੰਦਾ ਕੋਈ ਕੱਚੀ ਰੋਟੀ ਕਹਿੰਦਾ ਰੱਖ ਲਓ ਕੱਚੀ ਮਾਫ਼ ਕਰਨਾ ਬਾਸੀ ਰੋਟੀ ਰੱਖ ਲਓ ਸਵੇਰੇ ਦੁੱਧ ਨਾਲ ਪੀ ਲਓ ਹੋਰ ਬਹੁਤ ਸਾਰੇ ਟੋਟਕੇ ਦੱਸਤੇ ਪਰ ਸ਼ੂਗਰ ਜਿਹੜੀ ਹੈ ਉਹ ਜਾਂਦੀ ਨਹੀਂ ਹੈਗੀ ਉਹਦੀ ਵੀ ਦਵਾਈ ਰੋਜ਼ ਦੀ ਹੈ ਇਨਸੁਲਿਨ ਲਾਉਣਾ ਪੈਂਦਾ ਕਈਆਂ ਨੂੰ ਤਾਂ ਇੰਜੈਕਸ਼ਨ ਤੱਕ ਲਾਉਣਾ ਪੈਂਦਾ ਵੀ ਇਸ ਵਕਤ ਤਾਂ ਮੈਂ ਹਾਰਿਆ ਹੋਇਆ ਸਮਝ ਲਾ ਵੀ ਸਾਰੀ ਦੁਨੀਆਂ ਦੇ ਡਾਕਟਰ ਕਹਿੰਦੇ ਆ ਵੀ ਗੁਰਦੇ ਖਰਾਬ ਹੁੰਦੇ ਬੰਦੇ ਦੇ ਮੈਂ ਇਕੱਲਾ ਦੁਨੀਆਂ ਤੇ ਕਹਿਣ ਵਾਲਾ ਕਿਸੇ ਦੇ ਗੁਰਦਿਆਂ ਨੂੰ ਬਸ ਨੁਕਸ ਪੈਂਦਾ ਹੀ ਨਹੀਂ ਅੱਜ ਸਾਰੀ ਦੁਨੀਆਂ ਕਹਿੰਦੀ ਸ਼ੂਗਰ ਲਾ ਲਾ ਜਾ ਪਰ ਮੈਂ ਇਕੱਲਾ ਜੇ ਕਹਾਂ ਨਾ
ਵੀ ਮੇਰੇ ਲਈ ਚੀਜ਼ ਕੁਛ ਨਹੀਂ, ਮੈਨੂੰ ਫੀਮ ਦਿਓ, ਮੈਂ ਤਿੰਨਾਂ ਹਫ਼ਤੇ 'ਚ ਹਟਾ ਦਿੰਦਾ ਫੀਮ ਵਾਲੀ। ਦੂਜੀ ਗੱਲ ਇਹ ਆ, ਡਾਕਟਰਾਂ ਨੂੰ ਪਤਾ, ਇਹ ਕਹਿੰਦੇ ਮਧੂਮੇਹ ਹੋ ਗਿਆ, ਸ਼ੂਗਰ ਨੂੰ ਕਹਿੰਦੇ ਮਧੂਮੇਹ ਕਹਿੰਦੇ ਨੇ, ਪਰ ਇਹ ਤਾਂ ਮੇਹ ਰੋਗ ਤਾਂ 20 ਤਰ੍ਹਾਂ ਦਾ, 20 ਤਰ੍ਹਾਂ ਦਾ ਮੇਹ ਰੋਗ ਆ ਜਿਹਦੇ ਜੋ 10 ਮੇਹ ਇਕੱਲੇ ਪਿਸ਼ਾਬ ਤੇ ਅਸਰ ਕਰਦੇ, ਪਿਸ਼ਾਬ ਚੋਂ ਹੀ ਇਹ ਬਹੁਤ ਤਰ੍ਹਾਂ ਦਾ ਮੇਹ ਹੈ, ਹਾਂ ਸ਼ੂਗਰ, ਉਹ ਇਕੱਲੇ ਪਿਸ਼ਾਬ ਤੇ ਹੀ ਹੋਇਆ ਹੁੰਦਾ ਦੂਸਤ। 6 ਤਰ੍ਹਾਂ ਦੇ ਆ ਕਫ ਦੇ, ਪਹਿਲਾਂ ਪਿੱਤ ਦੇ ਆ, 10 ਤਰ੍ਹਾਂ ਦੇ ਉਹ ਇਕੱਲਾ ਪਿਸ਼ਾਬ ਚ ਨੁਕਸ ਪਿਆ ਹੁੰਦਾ, 6 ਤਰ੍ਹਾਂ ਦੇ ਆ ਪਿੱਤ ਦੇ, ਉਹ ਨਾਲ ਪਿਸ਼ਾਬ ਦੇ ਅੱਗੇ ਚਰਬੀ ਵੀ ਖਰਾਬ ਹੋਈ ਹੁੰਦੀ ਹੈ, ਵੇਟ ਵੀ ਘਟਦਾ, ਵਜਨ ਘਟਣ ਲੱਗ ਜਾਂਦਾ ਸ਼ੂਗਰ ਵਾਲੇ ਦਾ। 4 ਹੁੰਦੇ ਆ ਜਿਹਦੇ ਚ ਮਧੂਮੇਹ ਆਉਂਦਾ ਵਾਤ ਦੇ, ਉਹ ਸਾਰੇ ਸਰੀਰ ਦੇ ਸਾਰੀਆਂ ਤੰਤਾਂ ਹੀ ਦੋਸਤ ਕਰ ਦਿੰਦੇ ਆ। ਬਹੁਤ ਸਾਰੇ ਡਾਕਟਰ ਕਹਿੰਦੇ ਸੈਰ ਕਰੋ, ਕਹਿੰਦੇ ਹਾਂ ਸੈਰ ਬਹੁਤ ਵਧੀਆ। ਹੋਰ ਨੁਸਖਾ ਕੀ ਆ ਫਿਰ ਸ਼ੂਗਰ ਦਾ? ਨਹੀਂ ਜਿਹਦਾ ਥੋੜਾ, ਥੋੜਾ ਕੋਈ ਡਿਗਰੀ, ਕੋਈ 100 ਆ ਕਿਸੇ ਨੂੰ, ਕਿਸੇ ਨੂੰ 150 ਆ, ਕਿਸੇ ਨੂੰ ਥੋੜਾ ਚਿਰ ਹੋਇਆ ਵੀ ਦਵਾਈਆਂ ਮਾੜੀਆਂ, ਬਾਕੀ ਅੰਗਰੇਜ਼ੀ ਦਵਾਈ। ਇੱਕ ਮਿੰਟ, ਤੈਨੂੰ ਸ਼ੂਗਰ ਹੋ ਗਿਆ, ਤੂੰ ਦਵਾਈ ਖਾਧੀ, ਅੰਗਰੇਜ਼ੀ ਲਾਤੀ, ਬਿਮਾਰੀ ਤਾਂ ਤੇਰੀ ਹਟੀ ਨਾ, ਤੇ ਟੈਸਟਾਂ ਚੋਂ ਹਟ ਗਈ। ਹਾਂ ਬਸ, ਉਹ ਜਿੰਨਾ ਚਿਰ ਆਪਾਂ ਸ਼ੂਗਰ ਦੀ ਦਵਾਈ ਖਾਂਦੇ ਹਾਂ ਉਨਾ ਚਿਰ ਕੰਟਰੋਲ ਰਹਿੰਦੀ ਹੈ, ਜਾਂ ਮਿੱਠੀਆਂ ਚੀਜ਼ਾਂ ਬੰਦ ਕਰ ਦਿੰਦੇ ਹਾਂ ਉਨਾ ਚਿਰ ਕੰਟਰੋਲ ਰਹਿੰਦੀ ਹੈ, ਉਹਦੇ ਬਾਅਦ ਫਿਰ ਉਨੀ ਹੋਈਆਂ। ਤਿਰਫਲਾ ਬਣਾਉਣ ਲੋਕ ਘੜੀ, ਤਿਰਫਲਾ ਇੱਕੋ ਜਿਹੀਆਂ ਚੀਜ਼ਾਂ ਤਿੰਨੇ, ਕੀ ਪੈਂਦਾ? ਹਰੜਾਂ ਦੀ ਛਿੱਲ, ਹਰੜਾਂ ਦੀ ਛਿੱਲ ਛਿੱਲ, ਬਿਹੜੇ ਦੀ ਛਿੱਲ, ਬਿਹੜੇ ਦੀ ਛਿੱਲ, ਔਲੇ ਤੇ ਔਲੇ ਇੱਕੋ ਜੇ, ਤਿੰਨੇ ਇੱਕੋ ਮਿਕਦਾਰ ਚ ਲੈ ਲੈਣੇ ਆ। ਇਹਨਾਂ ਨੂੰ ਬਰੀਕ ਛਾਨਣੀ ਚ ਛਾਨ ਲੈਣ, ਰਾਤ ਨੂੰ ਇੱਕ ਚਮਚਾ ਸ਼ਹਿਦ ਨਾਲ ਲੈਣਾ, ਰਾਤ ਨੂੰ ਤੜਕੇ ਗੋਖਰੂ ਆਦਿ ਗੁਗਲੂ ਗੋਲੀਆਂ ਪਖੜੇ ਚ ਬਣੀਆਂ ਹੁੰਦੀਆਂ, ਗੋਖਰੂ ਪਖੜੇ ਨੂੰ ਕਹਿੰਦੇ, ਇਸੇ ਕੰਮ ਲਈ ਆ। ਇਹ ਮਿਲਦੀਆਂ ਪੰਸਾਰੀ ਤੋਂ? ਹਾਂ, ਸਸਤੀਆਂ, ਕੋਈ ਮਹਿੰਗੀਆਂ ਨਹੀਂ। ਗੋਖਰੂ ਆਦਿ ਗੁਗਲੂ ਗੋਲੀਆਂ, 2 ਗੋਲੀਆਂ ਖਾਲੀ ਪੇਟ ਖਾਣੀਆਂ, ਤਾਜ਼ੇ ਪਾਣੀ ਆ, ਰਾਤ ਨੂੰ ਸ਼ਹਿਦ ਨਾਲ ਖਾਣਾ ਚਮਚਾ ਤਿਰਫਲੇ ਦਾ, ਇਹਦੇ ਵਿੱਚ ਮਿਸ਼ਰੀ ਤੇ ਖੰਡ ਖਾ ਲੇ, ਅੱਛਾ, ਪਰ ਗੁੜ ਨਾ ਖਾਵੇ ਬਿਲਕੁਲ ਹੀ, ਤੇ ਇੱਕ ਦਹੀਂ, 2 ਚੀਜ਼ਾਂ ਹੀ ਆ ਰਹਿ। ਨਹੀਂ, ਦਹੀਂ ਵੀ ਨਹੀਂ ਖਾਣਾ? ਨਾ, ਸ਼ੂਗਰ ਵਾਲੇ ਨੇ ਦਹੀਂ ਖਾਣਾ ਨਹੀਂ? ਉਹ ਸਭ ਤੋਂ ਮਾੜਾ ਹੀ ਦਹੀਂ ਆ। ਉਹ ਕਿਉਂ? ਇਹ ਤਾਂ ਹੁਣ ਇਹ ਤਾਰ ਗਰਮ ਹੁੰਦਾ, ਦਹੀਂ ਠੰਡਾ ਨਹੀਂ ਹੁੰਦਾ, ਗਰਮ ਹੁੰਦਾ, ਇਹਦੀ ਤਸੀਰ ਜਿਹੜੀ ਆ ਉਹ ਗਰਮ ਹੈ, ਤਾਰ ਗਰਮ ਕਰਕੇ ਸੋਜ ਹੋਈ, ਪਿਸ਼ਾਬ ਰੋਗ ਹੋਏ, ਖੂਨ ਦੇ ਰੋਗ ਹੋਏ, ਇਹ ਨਾ ਬੰਦ ਕਰਾਵੋ, ਹਟਦੇ ਨਹੀਂ ਰੋਗ। ਅੱਛਾ, ਇਹ ਸ਼ੂਗਰ ਦਾ ਇਲਾਜ ਜੇ ਕੋਈ ਚਲੋ ਆਪ ਬਣਾਉਂਦਾ ਤਾਂ ਵੀ ਠੀਕ ਹੈ, ਨਹੀਂ ਤੁਹਾਤੋਂ ਲੈ ਜਾਵੇ ਆ ਕੇ ਹੋ ਜਾਓ, ਫਿਰ ਜੇ ਤਾਂ ਜ਼ਿਆਦਾ ਵਿਗੜ ਗਿਆ ਜਾਂ ਵੱਧ ਚਿਰ ਦਾ, ਫਿਰ ਤਲ ਜਾਣੀ ਪੈਣੀ ਆ। ਅੱਛਾ, ਹੋਊਗਾ ਗਰੰਟਡ ਇਲਾਜ 3 ਮਹੀਨੇ 'ਚ। 3 ਮਹੀਨੇ 'ਚ ਕਿੰਨੀ ਕੁ ਮਹਿੰਗੀ ਦਵਾਈ? ਯਾਰ ਛੱਡ, ਮੈਂ ਸ਼ਾਇਦ ਤੈਨੂੰ ਅੱਗੇ ਵੀ ਆਖਿਆ, ਉਹ ਦਵਾਈ ਮੈਂ ਫ੍ਰੀ ਵੀ ਦਿੰਦਾ, ਤੇ ਉਹ ਦਵਾਈ ਦੇ 10,000 ਜੇ ਤਾਂ ਤੇਰੇ ਵਰਗਾ ਆ ਗਿਆ ਟੌਰ ਕੱਢ ਕੇ ਮਹਿੰਗੀ ਗੱਡੀ, ਸਾਈਕਲ ਤੇ ਆ ਜਾਾਂਗੇ ਆਪਾਂ ਤਾਂ ਫਿਰ ਤਾਂ ਕਿਹੜੀ ਗੱਲ ਹੈ। ਆ ਜੀ।